जी अस्सलाम वालेकुम फ्रेंड्स, ਤੁਸੀਂ ਵੇਖ ਰਹੇ ਹੋ TS ਨੌਲੇਜ ਟੀਵੀ YouTube ਚੈਨਲ। ਮੈਂ ਤੁਹਾਡਾ ਹੋਸਟ ਤਾਰਿਕ ਸੁਲਤਾਨ। ਫਰੈਂਡ, ਇਸ ਵਕਤ ਅਸੀਂ ਮੌਜੂਦ ਹਾਂ ਜੱਟ ਕੈਟਲ ਐਂਡ ਡੇਅਰੀ ਫਾਰਮ ਹਰੋਨਾਬਾਦ। ਅੱਜ ਅਸੀਂ ਬਾਈ ਤਨਵੀਰ ਜੱਟ ਸਾਹਿਬ ਦੇ ਫਾਰਮ ਤੇ PDFA ਦੀ ਲਾਈਵ ਚੁਆਈਆਂ ਵਾਸਤੇ ਆਏ ਸੀ। ਹਰੋਨਾਬਾਦ ਦੇ ਵਿੱਚ ਇਹਦੇ ਸਾਊਥ ਪੰਜਾਬ ਵਿੱਚ ਇਹਨਾਂ ਦਾ ਪਹਿਲਾ ਫਾਰਮ ਹੈ ਜਿਨ੍ਹਾਂ ਨੇ ਮੱਝਾਂ ਦੀ ਦੁੱਧ ਚੁਆਈ ਦੇ ਵਿੱਚ ਹਿੱਸਾ ਲਿਆ ਤੇ ਇਹਨਾਂ ਦਾ ਤੁਹਾਨੂੰ ਫਾਰਮ ਦਾ ਵਿਜ਼ਿਟ ਕਰਵਾਉਂਦੇ ਆ और ਇਹਨਾਂ ਦੇ ਜਾਨਵਰ ਵਿਖਾਉਂਦੇ ਆ और किस जानवर ने कितना दूध किया है सारी मालूमात ਤੁਹਾਨੂੰ ਲਿਖ ਦੇਣੀ ਜੀ। अस्सलाम वालेकुम। वालेकुम सलाम। ठीक हो जी? अल्हम्दुलिल्लाह। ਮੇਰੇ ਨਾਲ ਹੈ ਜੀ ਇੱਥੋਂ ਦੇ ਜੱਟ ਡੇਅਰੀ ਫਾਰਮ ਦੇ ਓਨਰ ਨੇ ਭਾਈ ਅਬਦੁਲ ਵਹਾਬ ਸਾਹਿਬ। ਇਹ ਇੱਥੋਂ ਦੇ ਇੰਚਾਰਜ ਨੇ। ਫਿਰ ਭਾਈ ਕਿੰਨੇ ਕੁ ਜਾਨਵਰ ਨੇ ਤੁਹਾਡੇ ਕੋਲ? अल्हम्दुलिल्लाह 170। 70। हाँ जी। ਇਹ ਫਾਰਮ ਦੀ ਲੋਕੇਸ਼ਨ ਕੀ ਹੈ? लोकेशन जिला बावल नगर, तहसील रूनाबाद। ਅੱਛਾ, अगे एक शहर आंदा कीर फकीर वाली तो 3 किलोमीटर ते साइड। ਜ਼ਬਰਦस्त। ਪਹਿਲੇ ਵੀ ਕੋਈ ਕੰਪੀਟੀਸ਼ਨ ਕਿਸੇ ਵਿੱਚ ਹਿੱਸਾ ਲਿਆ ਜਾਂ नहीं जी, पहली दफा। ਅੱਛਾ ਅੱਛਾ, ਸਾਨੂੰ ਥੋੜਾ ਜਿਹਾ ਆਪਣੇ ਜਾਨਵਰ ਦਾ ਸ਼ੋਅ ਕਰਵਾ ਦਿਓ। आ जाओ। ਚਲੋ ਜੀ। ਅੱਛਾ, ਇਹ ਜਿਹੜੀ ਪੋਰਸ਼ਨ ਹੈ ਕਿਹੜਾ ਹੈ? ये मिल्किंग वास्ते। अच्छा, मिल्किंग इन्हां दे कुछ प्रेग्नेंट ने, अच्छा कुछ मज्जां टोकड़ा है। अच्छा। ये चंगे चंगे मतलब जानवर मिल्किंग वास्ते रखे हुए। पीछे आगे से नहीं मारना कैमरा, इधर से। अच्छा, ये मिल्किंग वाले जानवर ने मिल्किंग सारे। वाले मेले वाले किहड़े ने? मेले वाले वो दूसरी साइड ते। आ जाओ फिर मेले वाले। इन्ना टाइम हो नहीं है, कम्बल शम्बल लवा दो भावे। कंबल शंबल लवा देने। अच्छा जी जी माशाअल्लाह। ते ਇਹ ਜਾਨਵਰ ਜਿਹੜੇ ਨੇ ਉਹ ਮੱਝਾਂ ਨੇ ਜਿਹੜੀਆਂ ਤੁਸੀਂ PDFA ਆਲ ਪੰਜਾਬ ਆਨਲਾਈਨ ਮਿਲ ਕੰਪੀਟੀਸ਼ਨ ਦੇ ਵਿੱਚ जी जी। ਜਿਹੜੇ ਹਿੱਸਾ ਲੈ ਰਹੇ ਨੇ। ਇਹ ਭਾਈਆਂ ਨੂੰ ਸ਼ੌਕ ਕਰਵਾਉਂਦੇ ਆ। ਅੱਛਾ, ਇਹ ਜਰਾ ਦੋਸਤਾਂ ਨੂੰ ਖਾਂਦੇ ਆ ਤੇ ਬਾਕੀ ਤੁਹਾਡਾ ਫਾਰਮ ਜਿਹੜਾ ਨਾ ਉਹਦਾ ਵਿਜ਼ਿਟ ਕਰਵਾਉਂਦੇ ਜੀ ਜੀ। ਇਹ ਕਿਹੜੀ ਮੱਝ ਹੈ? ਇਹ ਮੱਝ ਭਾਗ ਆ ਜੀ। ਅੱਛਾ, ਬਾਗ। ਇਹਨੇ ਕਿੰਨਾ ਦੁੱਧ ਕੀਤਾ? ਤਨਵੀਰ ਭਾਈ ਇਹ ਕਿਹੜੀ ਮੱਝ ਹੈ? ਇਹ ਮੱਝ ਭਾਗ ਹੈ ਜੀ। ਅੱਛਾ। ਇਹਨੇ 24 ਲੀਟਰ ਦੁੱਧ ਕੀਤਾ ਮਾਸ਼ਾਅੱਲਾ। हाँ, कच्चियां दोवां चुवाइयां। ਕੱਚੀਆਂ ਦੋਵਾਂ ਚੁਆਈਆਂ ਜੀ। जबरदस्त। किनमें सूए? ਇਹ ਚੌਥੇ ਸੂਏ। चौथे सूए। गुड हो गया जी। ए मज ਇਹ ਮੱਝ ਡਾਚੀ ਹੈ। राची। अच्छा ਤਿੰਨ ਥਾਣ ਨੇ ਦੇ। अच्छा, तीन ਇਹਨੇ ਵੀ ਕੱਚੀਆਂ ਚੁਆਈਆਂ ਤੇ 24-25 ਲੀਟਰ ਦੁੱਧ ਕੀਤਾ। अच्छा, ये मज ਜਿਹੜੀ ਹੈ ਪਹਿਲੇ ਵੀ ਦੋ ਸਿਸ ਨੂੰ ਜਾਣਦੇ ਨੇ। ਹਾਂਜੀ। ਥਣੀ ਫੈਸਲਾਬਾਦ ਤੋਂ ਆਈ ਹੈ ਬਿਲਕੁਲ ਬਿਲकुल। ਮਨਜ਼ੂਰ ਭੱਟੀ ਸਾਹਿਬ ਕੋਲੋਂ। ਔਰ ਇਹ ਉਹ ਮੱਝ ਹੈ ਜਿਹਨੇ PDFA ਪਾਕ ਬਫਲੋ ਕਲੱਬ ਦੇ ਵਿੱਚ ਵੀ ਹਿੱਸਾ ਲਿਆ ਸੀ ਔਰ ਇਸਨੇ ਮਾਸ਼ਾਅੱਲਾ ਤਿੰਨ ਥਣਾਂ ਦੇ ਵਿੱਚੋਂ 29 ਲੀਟਰ ਤੱਕ 29.5 ਦੀਆਂ ਇਹਨੇ ਚੁਆਈਆਂ ਕਰਵਾਈਆਂ ਨੇ। ਮੱਝ ਥੋੜੀ ਡਿਸਟਰਬ ਹੋ ਗਈ ਸੀ ਇਸ ਵਜ੍ਹਾ ਤੋਂ। ਅੱਛਾ ਅਸੀਂ ਅੱਛਾ, ਵੀ 25 ਦੀਆਂ ਨੇ ਕੱਚੀ ਚੁਆਈਆਂ ਕਰਵਾਈਆਂ ਨੇ। ਹਾਂਜੀ। ਆ ਵਿੱਚ 13 13.5 ਦੀ ਵੀ ਇੱਕ ਚੁਆਈ ਕਰਵਾਈ ਹੈ। ਤੇ ਇਹ ਨਸਲ ਕਿਹੜੀ ਹੈ? ਇਹ ਰਾਵੀ, ਨੀਲੀ ਰਾਵੀ ਮਿਕਸ। नीली रावी मिक्स। बड़ा अच्छा इसका आर्डर और बड़ा हाँ जी। अच्छा स्ट्रक्चर है। ते है भी एज ये है भी मेरा ख्याल है कोई तीसरे चौथे सूबे। जी जी, चौथे सूए। जबरदस्त हो गया माशाल्लाह, गुड हो गया जी। अगे चलो। ए झोटी ਇਹ ਮੱਝ ਇਹ ਝੋਟੀ ਸੋਹਣੀ सोनी। ਇਹਨੇ ਮਾਸ਼ਾਅੱਲਾ ये पहलन है। ਪਹਿਲਨ। हाँ, इन्हें भी कच्ची चुवाई मेरा ख्याल 24.5 किया है। ਹਾਂਜੀ 24.5। 24.5 किलो किया है। तो की इसकी हिस्ट्री है? हिस्ट्री ਆਪਣੇ ਹੋਮ ਬਰੀਡ ਹੈ। अच्छा, होम ब्रीड है। हाँ जी। घर दी। मुंह चू पूरी है। ਮੂੰਹ ਚ ਪੂਰੀ। हाँ, मतलब जवान है। जवान है। सिंगां दी और खूबसूरती इसकी है बहुत ज़बरदस्त है। सारे दोस्त चेक कर सकते हैं माशाल्लाह। अगे चलो जी। अगली आओ जी। ए मज। ਤਾਰਕ ਭਾਈ ਇਹ ਮੱਝ ਨੂਰ ਹੈ। अच्छा ਇਸ ਮੱਝ ਨੇ ਮਾਸ਼ਾਅੱਲਾ ਸਵੇਰ 23 ਕਿਲੋ 50 ਗ੍ਰਾਮ ਦੁੱਧ ਦਿੱਤਾ ਹੈ अच्छा। ਤੇ ਪਿਛਲੀਆਂ ਕੱਚੀਆਂ ਚਵਾਈਆਂ ਚ 25-26 ਲੀਟਰ ਦੁੱਧ ਕੀਤਾ। 25-26 ਲੀਟਰ ਦੁੱਧ ਕੀਤਾ। ਪਹਿਲੇ ਤਿਆਰੀ ਦੇ ਵਿੱਚ ਇਹ ਮੱਝ ਨੇ ਜਿਹੜੀ 30 ਲੀਟਰ ਦੇ ਉੱਤੇ ਥੱਲੇ ਹਾਂਜੀ 30 ਲੀਟਰ ਦੇ ਉੱਤੇ ਥੱਲੇ। ਇਹ ਵੀ ਮੱਝ ਡਿਸਟਰਬ ਹੋ ਗਈ ਸੀ। ਡਿਸਟਰਬ ਕੀ ਹੋਇਆ ਇਸ ਨੂੰ? ਇਹ ਮੱਝ ਦੇ ਨਾਲ ਮੂੰਹ ਚ ਲੱਗ ਗਈ, ਮਸਾਲਾ ਦੇਣ ਲੱਗਿਆ ਨਾ, अच्छा ਇਸ ਵਜ੍ਹਾ ਤੋਂ। हाँ, थोड़ी जी छेड़िया जी इसनू ना, थोड़ी जी टुरे बस ज़्यादा नहीं, हल्की जी बस। माशाल्लाह जी, नूर जी बहुत खूबसूरत मझ है और बहुत ही ज़बरदस्त है माशाल्लाह, गुड हो गया जी। अगे आओ जी। ऑफ से इसका की ना है? ਇਸ ਮੱਝ ਦਾ ਨਾਂ ਬਲੋਚੀ ਹੈ। बलोची। ਇਹ 2 ਮਹੀਨਿਆਂ ਦੀ ਪ੍ਰੈਗਨੈਂਟ। अच्छा ਮੱਝ ਤਕਰੀਬਨ 4 ਦਿਨ ਘੱਟ 8 ਮਹੀਨਿਆਂ ਦੀ ਸੂਈ ਹੋਈ ਹੈ। अच्छा, 8 महीने की सुई है, 2 महीने की गब्बन भी है। 2 ਮਹੀਨਿਆਂ ਦੀ ਗੱਭਣ ਹੈ। अच्छा, उसके बावजूद तुसी ਇਸ ਮੱਝ ਨੇ ਮਾਸ਼ਾਅੱਲਾ अच्छा। 24 ਤੋਂ 25 ਲੀਟਰ ਕੱਚੀ ਚਵਾਈ ਕਰਾਈ ਹੈ। अच्छा, ਉਮੀਦ ਇਨਸ਼ਾਅੱਲਾ ਪੱਕੀ ਚਵਾਈ ਵੀ ਇੰਨੀ ਕਰਾਏਗੀ। जबरदस्त हो गया। तो वैसे दी पीक शी की रही पहले? ਇਹ ਪਹਿਲੇ 31 30 31 अच्छा। ਮੱਝ ਫਿਰ ਆਸਤਾ ਆਸਤਾ ਥੱਲੇ क्योंकि ਹਾਂਜੀ ਟਾਈਮ ਓਵਰ ਕਰ ਗਈ। टाइम भी ओवर हो गया फिर गब्बन ਅਸੀਂ भी ਦੀ हो ਤਿਆਰੀ ਤਕਰੀਬਨ 12ਵੇਂ ਮਹੀਨੇ ਦੀ ਪਹਿਲੀ ਤਰੀਕ ਨੂੰ ਮਤਲਬ ਕਰਨੀ ਸ਼ੁਰੂ ਕੀਤੀ ਸੀ। गया। अच्छा ਉਹ ਫਿਰ ਮੱਝ ਨੇ मैंने नहीं रखा है। अच्छा अच्छा, तो लेवल बराबर नहीं देख ली। अच्छी मझ है, खूबसूरत है माशाल्लाह। इस नाल अगली जी।
ਇਹ ਮੱਝ ਮਾਸ਼ਾਅੱਲਾ दूसरा सूआ जी, जी। लैला। लैला। अच्छा इस मੱਝ ने 24-25 कच्ची चुवाई कराई है। अच्छा इंशाल्लाह उम्मीद है कि लेवल पूरा कर जाएगी। किनवा सूआ है इसका? दूसरा दूसरा सूआ है। हाँ जी। बड़ी खूबसूरत मੱਝ है। की इसकी हिस्ट्री? इसकी ब्रीड की है इसकी? ब्रीड नीली रावी। नीली रावी। हाँ घर दी है? नहीं जी घर दी नहीं है। अच्छा अच्छा। ये भी ਅਸੀਂ ਮੁੱਲ ਲਈ ਸੀ। ਇਹ ਝੋਟੀ ਜਿਹੜੀ ਤੁਹਾਨੂੰ ਦਿਖਾਈ ਆ ਹਾਂ ਬਲੋਚੀ, ਅੱਛਾ ਇਹ ਵੀ ਮੁੱਲ ਹੈ। ਮੁੱਲ ਦੀ ਤੇ ਕੀ ਇਸ ਦੀ ਪੀਕ ਸ਼ੀਕ ਪਹਿਲੇ ਕੀ ਵੇਖੀ ਜੇ? ਇਹਦੀ 26-27 ਮਤਲਬ ਇਹ ਸੂਈ ਨੂੰ ਵੀ ਕੋਈ ਨਹੀਂ ਟਾਈਮ ਹੋਇਆ ਨਾ, 40 ਦਿਨ ਹੋਏ ਹਲੇ। ਅੱਛਾ ਅੱਛਾ, ਮਤਲਬ 26-27 ਲੀਟਰ ਜਿਹੜਾ ਨਾ ਕਰਦੀ। ਨੂਰ ਮੱਝ ਨੂੰ ਵੀ ਤਕਰੀਬਨ 35-36 ਦਿਨ ਹੋ ਗਿਆ ਸੂਈ ਨੂੰ। ਹਾਂ ਆਰਡਰ ਵਗੈरह ਇਸ ਤੋਂ ਬਹੁਤ ਖੂਬਸੂਰਤ ਹੈ ਮਾਸ਼ਾਅੱਲਾ, ਬਹੁਤ ਜ਼ਬਰਦਸਤ ਹੈ। ਅੱਛਾ ਨੂਰ ਵੀ ਫਰੈਸ਼ ਹੈ ਔਰ ਇਹ ਵੀ ਫਰੈਸ਼ ਹੈ? ਇਹ ਦੋਵੇਂ ਫਰੈਸ਼ ਹੈ। ਇਹ ਬੱਚੇ ਨੇ ਇਹਨਾਂ ਦੇ? ਇਹ ਨਹੀਂ ਜੀ, ਇਹ ਬੱਚਾ ਹੈ ਉਸ ਦਾ ਡਾਚੀ ਦਾ। ਅੱਛਾ ਡਾਚੀ ਦਾ, ਜ਼ਬਰਦਸਤ ਹੋ ਗਿਆ। ਅੱਗੇ ਇਹ ਮੱਝ ਮਾਸ਼ਾਅੱਲਾ ਰਾਂਝੀ, ਕੋਈ ਤਾਰਫ ਦੀ ਜ਼ਰੂਰਤ ਹੀ ਕੋਈ ਨਹੀਂ। ਜਿਹੜੇ ਬਰੀਡਰ ਮਾਸ਼ਾਅੱਲਾ ਹੈ ਨੇ ਉਹਨਾਂ ਨੂੰ ਪਤਾ ਹੈ। ਅੱਛਾ ਇਹ ਰਾਂਝੀ, ਇਹ ਕਿਹੜੀ ਨਸਲ ਹੈ? ਇਹ ਨੀਲੀ। ਅੱਛਾ ਇਹ ਪਿਓਰ ਨੀਲੀ ਹੈ? ਜੀ ਜੀ ਤੇ ਪਿਓਰ ਕੀ ਨੀਲੀ। ਕੀ ਇਸ ਦਾ ਆਪਣਾ ਨੀਲੀ ਦੇ ਕੀ ਇਹਨੇ ਕੱਚੀਆਂ ਚਵਾਈਆਂ 23-24 ਦੀਆਂ ਕਰਵਾਈਆਂ। ਅੱਛਾ ਪੱਕਿਆਂ 'ਚ ਵੀ ਇਨਸ਼ਾਅੱਲਾ ਉਮੀਦ ਹੈ ਲੈਵਲ ਪੂਰਾ ਕਰੇ। ਹਾਂ ਸਵੇਰ ਵੀ ਇਹਨੇ ਮੇਰੇ ਖਿਆਲ 12:30 ਹਾਂਜੀ ਦੀ ਕਰਵਾਈ ਹੈ। ਤੇ ਵੈਸੇ ਇਸ ਦਾ ਪੀਕ ਕੀ ਰਹੀ ਤੁਹਾਡੇ ਕੋਲ ਪਹਿਲੇ? ਅਸੀਂ ਪਹਿਲੇ ਇਹਦੇ ਕੋਲ ਲਿਆ ਸੀ 27-26 ਮਤਲਬ ਜਦੋਂ ਇਹਨੂੰ ਛੇੜਿਆ ਥੋੜਾ ਜਿਹਾ ਨਾ, ਤਿਆਰੀ ਸ਼ੁਰੂ ਕਰਵਾਈ ਹੈ। ਅੱਛਾ ਅੱਛਾ ਉਦੋਂ ਗੁੱਡ ਹੋ ਗਿਆ। ਚਲੋ ਬਾਕੀ ਇਹ ਮੱਝ ਵੀ 6 ਮਹੀਨੇ ਦੀ ਸੂਈ ਹੋਈ ਹੈ। ਅੱਛਾ 6 ਮਹੀਨੇ ਦੀ ਸੂਈ ਹੈ? ਹਾਂਜੀ ਅੱਛਾ 6 ਮਹੀਨੇ ਦੀ ਸੂਈ ਹੈ ਤੇ ਉਸ ਦੇ ਬਾਵਜੂਦ ਇਹ ਮੱਝ 25-26 ਲੀਟਰ 25-26 ਲੀਟਰ ਕਰਦੀ ਮਾਸ਼ਾਅੱਲਾ। ਇਹ ਜ਼ਰਾ ਗੁੱਡ ਹੋ ਗਿਆ, ਬਹੁਤ ਜ਼ਬਰਦਸਤ ਹੈ ਮਾਸ਼ਾਅੱਲਾ। ਇਹ ਜੀ ਪਿਓਰ ਨੀਲੀ ਹੈ। ਉਹ ਜ਼ਰਾ ਦੂਜੇ ਜਾਨਵਰ ਦਾ ਸ਼ੌਕ। ਉਸਤਾਦ ਇਮਰਾਨ ਜੀ, ਉਸਤਾਦ ਇਮਰਾਨ ਜ਼ਰਾ ਦੱਸੋ ਆਪਣਾ। ठीक है जी, ਅਸੀਂ ਦੁਆ ਮਿਹਰਬਾਨੀ ਹੈ ਆਰਫ ਸਾਈ ਸਾਹਿਬ ਦੀ ਜੀ ਜੀ ਇਹਨਾਂ ਸਫਰ ਕੀਤਾ ਸਾਡੀ ਖਾਤਰ। ਜੀ ਜੀ ਇਹ ਅਸੀਂ ਵੀ ਕੋਸ਼ਿਸ਼ ਕੀਤੀ ਹੈ, ਅਗਾ ਵੀ ਇਨਸ਼ਾਅੱਲਾ ਅਸੀਂ ਦੁਆ ਕੋਸ਼ਿਸ਼ ਕਰਾਂਗੇ ਜੀ। ਇਹ ਸਰ ਪਹਿਲਾ ਪੁਆਇੰਟ ਹੈ ਜਨੂਬੀ ਪੰਜਾਬ ਦੇ ਵਿੱਚ ਇੱਥੇ ਸਮਝਾਇਆ ਹੀ ਜਾਂਦਾ। ਜਦੋਂ ਮੈਨੂੰ ਇਹਨਾਂ ਦਾ ਫੋਨ ਆਇਆ ਮੈਂ ਸੋਚ ਰਿਹਾ ਸੀ ਕਿ ਯਾਰ ਇੱਥੇ ਤੇ ਤੁਲਸਤਾਨ ਗਾਵਾਂ ਦਾ ਹੈ, ਇਹਨਾਂ ਨੇ 18 ਲੀਟਰ ਰਿੰਗ ਕਿਸ ਤਰ੍ਹਾਂ ਪਾਸ ਕਰਨਾ ਹੈ। ਤੇ ਬੜੀ ਖੁਸ਼ੀ, ਬੜੇ ਅੱਛੇ ਜਾਨਵਰ ਨੇ, ਉਹਨਾਂ ਦੀ ਕਲੈਕਸ਼ਨ ਵੀ ਬਹੁਤ ਜ਼ਬਰਦਸਤ ਹੈ। ਬਾਕੀ ਜਿਹੜੇ ਸਾਡੇ ਦੋਸਤ ਇੱਥੇ ਆਏ ਨੇ ਜੀ, ਤਸ਼ਰੀਫ ਲਾਏ ਨੇ, ਖੁਸੂਸੀ ਤੌਰ ਤੇ ਭਾਈ ਅਲੀ ਇਮਰਾਨ ਸਾਹਿਬ ਬਲੋਚ ਸਾਹਿਬ, ਇਹਨਾਂ ਨੇ ਚੁਆਈ ਆਪਣੀ ਨਜ਼ਰ ਨਿਗਰਾਨੀ ਕਰਵਾਈ ਹੈ, ਫਾਈਨਲ ਚੁਆਈ। ਇਹਨਾਂ ਦੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਇਹ ਇਲਾਕਾ ਦਾ ਅਸੀਂ ਸ਼ੌਕ ਵੇਖ ਕੇ ਬਹੁਤ ਖੁਸ਼ ਹੋਇਆ। ਔਰ ਨੈਕਸਟ ਟਾਈਮ ਇਨਸ਼ਾਅੱਲਾ ਤਾਲਾ ਅਸੀਂ ਆਪਣੇ ਲਈ ਤੁਹਾਨੂੰ ਪੁਆਇੰਟ ਦੇ ਕੇ ਜਾ ਰਹੇ ਹਾਂ, ਅਸੀਂ ਐਲਾਨ ਕਰ ਰਹੇ ਹਾਂ। ਅੱਗੇ ਤੁਹਾਡੀ ਹਿੰਮਤ ਹੈ ਜੀ, ਸਾਡੀ ਜਿਹੜੀ ਰਿਕੁਆਇਰਮੈਂਟਸ ਨੇ ਉਹਦੇ ਤੇ ਤੁਸੀਂ ਪੂਰਾ ਉਤਰ ਕੇ ਇਨਸ਼ਾਅੱਲਾ 5 ਲੀਟਰ ਆਪਣਾ 5 ਮੱਝਾਂ 18 ਲੀਟਰ ਪਲੱਸ ਵਾਲੀਆਂ ਤੁਸੀਂ ਕਰਨੀਆਂ ਨੇ ਔਰ ਸਾਡੀ ਟੀਮ ਤੁਹਾਡੇ ਕੋਲ ਮੌਜੂਦ ਹੋਵੇਗੀ ਜੀ ਇਨਸ਼ਾਅੱਲਾ। ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ। ਇੱਥੇ ਜ਼ਰਾ ਸਾਈਨ ਕਰ ਦਿਓ। हाँ बोलो आज बोलो जी बोलो। ਇੱਕ ਮਿੰਟ ਸਭ ਕਰੋ ਚੱਲਦਾ ਨਾਮ तारक साहब जी जी हो